ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੀ ਪੇਠਾ ਬਣਾਵਾਂਗੇ। ਉਹਦੇ ਵਾਸਤੇ ਆਪਾਂ ਨੇ ਬੜੀਆਂ ਲਈਆਂ ਨੇ, ਅੰਮ੍ਰਿਤਸਰੀ ਬੜੀਆਂ ਕਹਿੰਦੇ ਨੇ ਇਹਨਾਂ ਨੂੰ, ਅਤੇ ਘਰ ਵੀ ਬਣ ਜਾਂਦੀਆਂ ਨੇ ਬੜੀ ਆਸਾਨੀ ਨਾਲ। ਅਤੇ ਆਹ ਪੇਠਾ ਲਿਆ, ਅਤੇ ਇਹ ਆਪਾਂ ਨੇ ਪਿਆਜ਼, ਅਦਰਕ, ਲਸਣ ਅਤੇ ਹਰੀ ਮਿਰਚ, ਟਮਾਟਰ ਇਹ ਸਾਰਾ ਕੁਛ ਲਿਆ। ਉਸ ਤੋਂ ਬਾਅਦ ਅਸੀਂ ਪੇਠਾ ਛਿੱਲ ਲਿਆ, ਅਤੇ ਬਿਨਾਂ ਛਿੱਲੇ ਵੀ ਬਣ ਜਾਂਦਾ, ਪਰ ਸਾਡੇ ਬੱਚੇ ਖਾਂਦੇ ਨਹੀਂ, ਇਸ ਕਰਕੇ ਅਸੀਂ ਛਿੱਲ ਲੈਂਦੇ ਹਾਂ। ਅਤੇ ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟਾਂਗੇ ਲੰਬੇ ਲੰਬੇ। ਅਤੇ ਇਸੇ ਤਰ੍ਹਾਂ ਫਿਰ ਆਪਾਂ ਸਾਈਡ 'ਤੇ ਇੱਕ ਅਤੇ ਟਮਾਟਰ ਕੱਟ ਲਾਂਗੇ। ਇਹ ਆਪਣੀ ਅੱਗ ਬਾਲ ਲਈ ਆਪਾਂ ਨੇ, ਅਤੇ ਹੁਣ ਇਹਦੇ ਉੱਪਰ ਕੜਾਹੀ ਰੱਖਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਤੇਲ ਪਾਵਾਂਗੇ। ਅਤੇ ਤੇਲ ਗਰਮ ਹੋਣ 'ਤੇ ਫਿਰ ਆਪਾਂ ਇਹਦੇ ਵਿੱਚ ਇਹ ਜਿਹੜਾ ਲਸਣ ਹੈ ਬਿਨਾਂ ਕੱਟੇ ਹੀ ਪਾ ਦਾਂਗੇ। ਅਤੇ ਆਪਣਾ ਤੇਲ ਗਰਮ ਹੋ ਗਿਆ, ਹੁਣ ਇਹਦੇ 'ਚ ਲਸਣ ਪਾ ਦਾਂਗੇ। ਸਭ ਤੋਂ ਪਹਿਲਾਂ ਜਦੋਂ ਲਸਣ ਥੋੜ੍ਹਾ ਬਰਾਊਨ ਹੋ ਜੂਗਾ ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਹੁਣ ਆਪਣਾ ਲਸਣ ਹਲਕਾ ਬਰਾਊਨ ਹੋ ਗਿਆ, ਹੁਣ ਇਹਦੇ 'ਚ ਆਪਾਂ ਪਿਆਜ਼ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਅਤੇ ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਪਾ ਦਾਂਗੇ। ਅਤੇ ਹੁਣ ਆਪਾਂ ਇਹਦੇ 'ਚ ਟਮਾਟਰ ਪਾ ਦਾਂਗੇ। ਅਤੇ ਇਹਨੂੰ 2 ਮਿੰਟ ਲਈ ਪਕਾਵਾਂਗੇ। ਇਹ ਮਸਾਲੇ ਨੂੰ ਭੁੰਨ ਕੇ ਫਿਰ ਆਪਾਂ ਗ੍ਰਾਇੰਡ ਕਰਾਂਗੇ ਅਤੇ ਫਿਰ ਸਬਜ਼ੀ ਦਾ ਅਲੱਗ ਹੀ ਟੇਸਟ ਹੁੰਦਾ ਇਹਦਾ, ਪੇਠੇ ਵਾਲੀ ਦਾ। ਇਸ ਤਰ੍ਹਾਂ ਮਸਾਲਾ ਭੁੰਨ ਕੇ ਜਦੋਂ ਗ੍ਰਾਇੰਡ ਕਰਦੇ ਹਾਂ ਇਹ ਮਸਾਲਾ ਬਣ ਗਿਆ ਆਪਣਾ, ਭੁੱਜ ਗਿਆ। ਅਤੇ ਹੁਣ ਇਹਨੂੰ ਆਪਾਂ ਮਿਕਸੀ 'ਚ ਪਾ ਕੇ ਗ੍ਰਾਇੰਡ ਕਰਾਂਗੇ। ਹੁਣ ਇਹ ਆਪਣਾ ਜਿਹੜਾ ਥੋੜ੍ਹਾ ਜਿਹਾ ਜੀ ਹਲਕਾ ਤੇਲ ਪਾਇਆ ਅਤੇ ਇਹਨੂੰ ਗਰਮ ਕਰ ਲਿਆ। ਇਹਦੇ 'ਚ ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ ਕਿਉਂਕਿ ਜਿਹੜੀ ਆਪਾਂ ਨੇ ਬੜੀ ਇਹਦੇ ਵਿੱਚ ਫਰਾਈ ਕਰਨੀ ਹੈ। ਹੁਣ ਆਪਾਂ ਬੜੀ ਪਾਵਾਂਗੇ, ਇਹਨੂੰ ਥੋੜ੍ਹੀ ਫਰਾਈ ਕਰਾਂਗੇ। ਇਹਦੇ ਵਿੱਚ ਸਾਰੇ ਮਸਾਲੇ ਹੁੰਦੇ ਨੇ ਗਰਮ। ਅਤੇ ਹੁਣ ਆਪਾਂ ਨੇ ਇਹ ਹਲਕੀ ਜਿਹੜੀ ਬੜੀ ਸੀ ਉਹ ਫਰਾਈ ਕਰ ਲਈ ਅਤੇ ਇਹਦੇ ਵਿੱਚ ਆਪਾਂ ਮਸਾਲਾ ਪਾ ਦਾਂਗੇ ਜਿਹੜਾ ਭੁੰਨ ਕੇ ਗ੍ਰਾਇੰਡ ਕੀਤਾ ਸੀ। ਮਸਾਲਾ ਆਪਣਾ ਭੁੱਜਿਆ ਹੋਇਆ ਹੀ ਹੈ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਨੇ ਜਿਹੜੇ ਹਲਦੀ ਵਗੈਰਾ ਉਹ ਪਾ ਦਾਂਗੇ। ਹੁਣ ਆਪਾਂ ਇਹਦੇ 'ਚ ਪੇਠਾ ਪਾਵਾਂਗੇ। ਅਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਅਤੇ 5 ਮਿੰਟ ਇਹਨੂੰ ਢੱਕ ਕੇ ਹੀ ਪਕਾਵਾਂਗੇ। ਇਹ ਸਬਜ਼ੀ ਹੁਣ ਆਪਣੀ ਅੱਧ ਪੱਕੀ ਹੋ ਗਈ ਅਤੇ ਹੁਣ ਆਪਾਂ ਇਹਦੇ ਵਿੱਚ 1-2 ਚਮਚੇ ਚੀਨੀ ਦੇ ਪਾਵਾਂਗੇ।
ਫਿਰ ਜਿਹੜਾ ਪੇਠੇ ਦਾ ਟੇਸਟ ਹੈ ਉਹ ਚੇਂਜ ਹੋ ਜਾਂਦਾ, ਖੱਟ ਮਿੱਠੀ ਜੀ ਸਬਜ਼ੀ ਹੋ ਜਾਂਦੀ ਹੈ ਇਹ। ਬਸ ਇੰਨੀ ਕੀ ਪਾਵਾਂਗੇ ਆਪਾਂ, ਜਦੋਂ ਸਬਜ਼ੀ ਅੱਧੀ ਬਣ ਜਾਵੇ ਅੱਧ ਪੱਕੀ ਜੀ ਹੋ ਜਾਵੇ ਫਿਰ ਉਹਦੇ ਵਿੱਚ ਚੀਨੀ ਮਿਲਾ ਦੇਵੇ, ਸ਼ੱਕਰ ਵੀ ਮਿਲਾ ਸਕਦੇ ਹੋ, ਗੁੜ ਤੁਸੀਂ ਕੁਛ ਵੀ ਆਪਣੀ ਚੋਇਸ ਹੈ। ਸ਼ੱਕਰ ਗੁੜ ਨਾਲ ਉਹਦਾ ਕਲਰ ਥੋੜ੍ਹਾ ਕਾਲਾ ਕਾਲਾ ਜਿਹਾ ਹੋ ਜਾਂਦਾ। ਇਹ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਨੀਚੇ ਉਤਾਰ ਦਾਂਗੇ ਅਤੇ ਚਲੋ ਜੀ ਫਿਰ ਠੀਕ ਹੈ, ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।